हमेशा पेशेंस जरूर रखा करो, कोई वर्क परमिट की फाइल लाने हो या स्टूडेंट की फाइल लाने हो। सत श्री अकाल जी सारे नु। सो अज की वीडियो दे विच मैं तुहानू दसूंगी कि तुहानू नैनी का कोर्स करना चाहिए या नहीं करना चाहिए, क्योंकि इत्थे कैनेडा दे विच मैं नैनी दे वीजे ते ही आई सी। सो मैं किसी को डीमोटिवेट नहीं कर रही हैगी कि तुहानू नैनी का कोर्स नहीं करना चाहिए, पर वीडियो पूरी जरूर देख लियो, क्योंकि इस वीडियो दे विच मैं अपना परसनल एक्सपीरियंस शेयर किया कि तुहानू नैनी दे कोर्स वाला स्टैप लेना चाहिए या नहीं लेना चाहिए। सो वीडियो पूरी जरूर देखियो। कैनेडा आने का हर एक का सुपना है कि असी कैनेडा जाइए, कैनेडा जाके असी वधिया डॉलर कमाइए, अपनी लाइफ वधिया सैट कर लीए, क्योंकि साढ़े घर के इदा की सिचुएशन होंगी कि असी चाहते हैं जे असी स्टूडेंट वीजे के उपर नहीं जा सकते तो असी नैनी वाला कोर्स कर लें, नैनी वीजे का कोई स्टैप ले लें तो असी वो वाला कोर्स करके शायद असी कैनेडा ही चले जाइए। बट कई बार असी पैसा वेस्ट कर दें, असी मनी वेस्ट कर दें, सानू फिर बाद में पछतावा होंगे कि मैं एवं ये वाला कोर्स कर लिया कि मैंने ये कोर्स नहीं करना चाहिए सीगा। तो पहला मैं तुहानू दस दा कि जे तुसीं नैनी का कोर्स कर रहे हो जां करन दी सोच रहे हो तुहाडे कोल की होना चाहिए। साढ़े लॉयर सानू यही कहते हैं कि तुहाडे कोल प्लस टू की होनी चाहिए है, प्लस टू तो बाद नैनी का वीज़ा लो। बट बहुत ही मिनीम चांसिस होंगे ने कि प्लस टू तो बाद नैनी का वीज़ा तुहानू मिल जूगा, क्योंकि जे तुसी प्लस टू तो बाद, क्योंकि तुहाडे कोल कोई एक्सपीरियंस ही नहीं होंदा, तुहानू कुछ पता नहीं होंदा, असी तां जे अपने 18 साल कंप्लीट किए होंगे ने, सानू इन्ना नहीं पता होंदा कि असी किसी की केयर किद्दां करनी आ, क्योंकि इधरलियां जिहड़ियां कंट्रीज ने, चार साढ़े चार सालों के मैं देखिया इधरलियां जिहड़ियां बाहरलियां कंट्रीज ने बहुत ज़्यादा सिक्योर ने, बहुत ही ज़्यादा ध्यान नाल देखदियां ने कि कोई इंसान किद्दां की कर सकता है, क्योंकि इस कंट्री के 18 साल तक तो एक बच्चा अपने पेरेंट्स के अंडर रहिंदा, उन्हां तों बाहर नहीं चल सकता। बट जो 18 साल का हो जाता, 18 साल तो बाद हो जाता, 19 का हो जाता, फिर वह बच्चा अपने अकॉर्डिंग जिदा मर्जी कर सकता। बट जेडे जो इन्होंने सानू वीज़ा देना हों, क्योंकि वीज़ा तो बाहरलिया कंट्रीज ने ही देना होंगे, साड़ी कंट्री ने तो सानू वीज़ा नहीं देना होंगे, जिहड़ियां ये कंट्रीज ने यही देखते आते हैं कि यह बच्चा किसी होर नू हैंडल करन दे लई, किसी होर की केयर करन दे लई अवेलेबल हैगा, भी उन्हूं कर भी सकदा जां फिर नहीं कर सकदा। हुण तुसीं कीती आ प्लस टू, तुसीं कर लिया सीधा नैनी का कोर्स, तुसीं आप ही सोचो कि तुहानूं नैनी का वीज़ा मिल जूगा। बहुत घट चांस होंगे ने, बहुत घट चांस कि तुहानूं नैनी का वीज़ा मिले। हाँ, तुसीं ग्रेजुएशन कीती है, तुहाडा 3 साल का लाइफ का एक्सपीरियंस हो गया, तुसीं कॉलेज गए हो, चाहे तुसीं डिस्टेंस तो कीती है, तुहाडी लाइफ दे विच एक्सपीरियंस तो हैगा, तुसीं कुछ ना कुछ सिख्या तो हैगा अपनी लाइफ दे विच कि तुहानूं अगे की करना चाहिए की नहीं करना चाहिए। सो मेन गल तो यह वाली है कि तुहानूं प्लस टू तो बाद नैनी का कोर्स बिल्कुल नहीं करना चाहिए, जे करना भी है तो ग्रेजुएशन तो बाद करियो, क्योंकि प्लस टू तो बाद पैसा वेस्ट ही कह सकते हैं। जे असीं नैनी का कोई कोर्स करते हैं तो वो उपर असीं पैसा वेस्ट करते हैं, क्योंकि नैनी का कोर्स करने लिए मेरे टाइम तो थोड़े घट पैसे लगते थे, हुण तो मेरी फ्रेंड कह रही थी कि 1 लाख तक लग जाता, बट मेरे टाइम बहुत घट पैसे लगे थे। उस तो बाद ही गल आती है कि तुहानूं कैनेडा तो या फिर किसी होर कंट्री तो स्पॉन्सरशिप की लोड़ हैगी। हाँ जी हैगी। जे तुसीं चाहते हो कि नैनी का वीज़ा भी तुहानूं मिले तो सब तो पहला अपनी किसी स्पॉन्सरशिप को तैयार करो। तुहाडी लिंक दे विच तुहाडा रिलेटिव होना चाहिए, फ्रेंड होना चाहिए, जां कोई इदां दा इंसान आ जिहड़ा बाहर बैठे तुहाडी हैल्प कर दे, जिहड़ा तुहानूं कह दे कि चल मैं तैनूं स्पॉन्सर करदा आ, तू मेरे बच्चे की केयर लई आ जा, जां फिर जिहड़े मेरे घर दे विच बजुर्ग ने उन्हां दी केयर दे लई आ जा, तां ही वीज़ा लगदा आ। जे तुसीं डायरैक्ट ही नैनी का कोर्स करन लग गए, उधरों तुसीं आइलैट्स भी कर लिया, इससे भी पैसे लाते, उस तों बाद फिर तुसीं नैनी का कोर्स भी कर लिया, 1.5 लाख तो उपर खराब हो गए, बट नैनी का वीज़ा मिले ही नहीं, फिर तुसीं रोने हो कि सानू नैनी का वीज़ा नहीं मिलया। असी तो जी बहुत ट्राई किया, असी पढ़े भी बहुत सके, बट नैनी का वीज़ा कदे नहीं मिलया। मेन प्रॉब्लम होंगी स्पॉन्सरशिप की, कि जे तो तुहानू कोई स्पॉन्सर कर रहा तो ज़्यादातर चांसिस होंगे ने कि तुहानू वीज़ा मिल जूगा, बट जे तुहाडे कोल कोई स्पॉन्सरशिप नहीं हैगी तो बहुत ही मिनीम चांस होंगे ने, 30-40% कह सकते हैं कि तुहानू वीज़ा मिल जूगा। इतने मैं अपना परसनल एक्सपीरियंस दसदी हाँ कि जिहड़ा नैनी का वीज़ा सीगा मैनू किद्दां मिलया। पता नहीं मैनू किद्दां मिलिया, मेरे लक दे विच लिखिया होया सीगा, मैं तो यही मानती हूँ कि मेरे लक दे विच लिखिया होया सीगा, क्योंकि साड़ी क्लास दे विच 8-9 असी स्टूडेंट सीगे, मेरे तो जिहड़े 6 महीने पहला भी एक कोर्स करके गए ने उन्हां दे विच भी 6-7 स्टूडेंट सीगे, उन्हां दे विचों किसे नूं नैनी दा वीज़ा नहीं लग्या सीगा। साड़ी सारयां दी क्लास दे विचों पहला वीज़ा मेरा सीगा, मैं इहनूं ईगो नहीं हैगा कि मैनू वीज़ा मिलिया है ना, चलो 2 लाख लग गया, मैं इन्ना खुश भी नहीं होई, थोड़ी थोड़ी खुशी सीगी कि चलो मैं अपने घर की कंडीशन आ जिहड़ी सही कर दूंगी, क्योंकि
ਮੈਨੂੰ ਸੀਗਾ ਕਿ ਜਿਹੜੀ ਮੇਰੇ ਘਰ ਦੀ ਸਿਚੁਏਸ਼ਨ ਸੀਗੀ, ਮੈਨੂੰ ਸੀਗਾ ਕਿ ਮੈਂ ਵੱਡੀ ਹੋ ਕੇ ਆਪਣੇ ਘਰ ਲਈ ਜ਼ਰੂਰ ਕਰਾਂ, ਆਪਣੇ ਪੇਰੈਂਟਸ ਲਈ, ਆਪਣੇ ਫੈਮਿਲੀ ਦੇ ਲਈ ਬਹੁਤ ਕੁਝ ਕਰਾਂ। ਸੋ ਮੈਂ ਪੂਰਾ ਕੀਤਾ ਆ, ਮੈਂ ਪੂਰਾ ਸੈਕਰੀਫਾਈ ਕੀਤਾ, ਪੂਰੀ ਮਿਹਨਤ ਕੀਤੀ, ਜਿੰਨੀ ਕੁ ਵਾਹਿਗੁਰੂ ਨੇ ਕਪੈਸਿਟੀ ਦਿੱਤੀ ਹੋਈ ਸੀਗੀ ਉਨੀ ਕੁ ਕੀਤੀ। ਸੋ ਮੈਨੂੰ ਇੱਦੀ ਬਹੁਤ ਵਧੀਆ ਖੁਸ਼ੀ ਹੋਈ ਕਿ ਚਲੋ ਮੈਂ ਕੈਨੇਡਾ ਆ ਗਈ, ਹੈ ਨਾ। ਵਾਹਿਗੁਰੂ ਜੀ ਸਭ ਦੇ ਸੁਪਨੇ ਪੂਰੇ ਕਰਨ, ਮੈਂ ਤਾਂ ਇਹੀ ਕਹਿ ਸਕਦੀ ਹਾਂ। ਬਟ ਮੈਂ ਕਿਸੇ ਨੂੰ ਮਿਸਗਾਈਡ ਨਹੀਂ ਕਰ ਰਹੀ ਹੈਗੀ ਕਿ ਤੁਹਾਨੂੰ ਨੈਨੀ ਦਾ ਕੋਰਸ ਨਹੀਂ ਕਰਨਾ ਚਾਹੀਦਾ ਹੈਗਾ। ਜੇ ਤੁਹਾਡਾ ਮਨ ਆ ਤੁਸੀਂ ਕਰੋ, ਬਟ ਬਹੁਤ ਹੀ ਧਿਆਨ ਨਾਲ ਕਰੋ। ਜੇ ਤੁਹਾਨੂੰ ਕੋਈ ਸਪੋਂਸਰਸ਼ਿਪ ਮਿਲ ਰਹੀ ਹੈ ਤਾਂ, ਅਦਰਵਾਈਜ਼ ਕੋਰਸ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅਸੀਂ ਫਿਰ ਪੈਸੇ ਵੇਸਟ ਕਰਦੇ ਹਾਂ, ਹੁਣ ਅਸੀਂ ਇੱਥੇ ਕੁਛ ਨਹੀਂ ਕਰਦੇ ਹੈਗੇ ਉਸ ਕੋਰਸ ਦੇ ਲਈ। ਫਿਰ ਮੇਰੇ ਇੱਕ ਹੋਰ ਫਰੈਂਡ ਨੂੰ ਵੀਜ਼ਾ ਮਿਲਿਆ ਸੀਗਾ, ਉਹਨੂੰ 2 ਸਾਲ ਬਾਅਦ ਮਿਲਿਆ ਸੀਗਾ। ਪਤਾ ਨਹੀਂ ਉਹਨੂੰ 2 ਸਾਲ ਬਾਅਦ ਕਿਉਂ ਮਿਲਿਆ, ਕਿ ਸ਼ਾਇਦ ਹੋ ਸਕਦਾ ਹੈ ਕਿ ਜਿਹੜੀ ਉਹਦੇ ਫਾਈਲ ਦਾ ਪ੍ਰੋਸੈਸਿੰਗ ਟਾਈਮ ਸੀਗਾ ਬਹੁਤ ਜ਼ਿਆਦਾ ਸਲੋ ਚੱਲਦਾ ਸੀਗਾ। ਮੇਰਾ ਤਾਂ ਬਹੁਤ ਹੀ ਫਾਸਟ ਚੱਲਦਾ ਸੀਗਾ, ਮੇਰੇ ਘਰਦਿਆਂ ਨੇ ਕਿਹਾ ਕਿ ਲੋਇਰ ਨੂੰ ਬਹੁਤ ਹੀ ਜ਼ਿਆਦਾ ਫਾਸਟ ਕਰਵਾਇਆ ਸੀਗਾ। ਬਟ ਸਾਰਾ ਕੰਮ ਤਾਂ ਇਮੀਗ੍ਰੇਸ਼ਨ ਦੇ ਹੱਥ ਹੁੰਦਾ, ਜੇ ਇਮੀਗ੍ਰੇਸ਼ਨ ਚਾਹੇ ਤਾਂ ਤੁਹਾਡੇ ਕੰਮ ਨੂੰ ਲੇਟ ਵੀ ਕਰ ਸਕਦੀ ਹੈ, ਇਮੀਗ੍ਰੇਸ਼ਨ ਚਾਹੇ ਤਾਂ ਤੁਹਾਡੇ ਕੰਮ ਨੂੰ ਜਲਦੀ ਵੀ ਕਰ ਸਕਦੀ ਆ। ਉਸ ਤੋਂ ਬਾਅਦ ਮੇਰੀਆਂ ਕੁਝ ਕੁ ਫਰੈਂਡਸ ਦੀ ਇੰਟਰਵਿਊ ਆਈ ਸੀਗੀ, ਉਹਨਾਂ ਤੋਂ ਇੰਟਰਵਿਊ ਵਧੀਆ ਨਹੀਂ ਦਿੱਤੀ ਗਈ ਹੈਗੀ, ਅਤੇ ਉਹਨਾਂ ਦਾ ਵੀਜ਼ਾ ਵੀ ਫਿਰ ਉਹਨਾਂ ਨੇ ਰਿਜੈਕਟ ਕਰਤਾ ਸੀਗਾ। ਫਿਰ ਉਹ ਤਾਂ ਉਹਨਾਂ ਦੇ ਵਿੱਚੋਂ ਕੋਈ ਵੀ ਕੈਨੇਡਾ ਨਹੀਂ ਆਇਆ ਸੀਗਾ, ਸਿਰਫ ਅਸੀਂ 2 ਫਰੈਂਡਸ ਹੀ ਆਈਆਂ ਸੀਗੀਆਂ ਇੱਥੇ ਕੈਨੇਡਾ ਦੇ ਵਿੱਚ। ਉਸ ਤੋਂ ਬਾਅਦ ਜਦੋਂ ਅਸੀਂ ਕੈਨੇਡਾ ਦੇ ਵਿੱਚ ਆਉਂਦੇ ਹਾਂ, ਸਾਨੂੰ ਵੀਜ਼ਾ ਮਿਲ ਵੀ ਜਾਂਦਾ ਆ, ਤਾਂ ਸਾਰੇ ਡਾਕੂਮੈਂਟਸ ਇੰਡੀਆ ਤੋਂ ਲੈ ਕੇ ਆਇਓ। ਮੈਂ ਇੰਨੀ ਪਾਗਲ ਰਹੀ ਹਾਂ ਕਿ ਮੈਂ ਆਪਣੇ ਕੋਈ ਡਾਕੂਮੈਂਟ ਲੈ ਕੇ ਨਹੀਂ ਸੀ ਆਈ, ਮੇਰੇ ਕੋਲ ਸਿਰਫ ਮੇਰੀ ਸਟੱਡੀ ਦੇ ਡਾਕੂਮੈਂਟ ਸੀਗੇ, ਮੇਰੇ ਕੁਝ ਇੱਦਾਂ ਦੇ ਡਾਕੂਮੈਂਟ ਸੀਗੇ ਜਿਹੜਾ ਮੈਂ ਨੈਨੀ ਦਾ ਕੋਰਸ ਕੀਤਾ ਸੀ, ਫਸਟ ਏਡ ਦਾ ਕੋਰਸ ਕੀਤਾ ਸੀਗਾ, ਸਿਰਫ ਉਹੀ ਡਾਕੂਮੈਂਟ ਸੀਗੇ। ਹੋਰ ਮੇਰੇ ਕੋਲ ਕੋਈ ਡਾਕੂਮੈਂਟ ਹੈ ਨਹੀਂ ਸੀਗੀ, ਨਾ ਹੀ ਮੇਰੇ ਲੋਇਰ ਨੇ ਮੈਨੂੰ ਦੱਸਿਆ ਸੀਗਾ ਕਿ ਜੇ ਤੂੰ ਗਈ ਵੀ ਤੇਰੇ ਏਅਰਪੋਰਟ ਦੇ ਵਾਲੇ ਡਾਕੂਮੈਂਟ ਦੇਖਣਗੇ। ਇੰਡੀਆ ਤੋਂ ਤਾਂ ਮੈਂ ਨਿਕਲ ਆਈ ਸੀਗੀ, ਬਟ ਇੱਥੇ ਕੈਨੇਡਾ ਆ ਕੇ ਮੈਂ ਸਟੱਕ ਹੋ ਗਈ ਸੀਗੀ 3-4 ਘੰਟੇ ਦੇ ਲਈ। 3-4 ਘੰਟੇ ਮੈਨੂੰ ਬਿਠਾਇਆ ਅਤੇ ਫਿਰ ਉਹਨਾਂ ਨੇ ਮੈਨੂੰ ਕੈਨੇਡਾ ਐਂਟਰ ਕਰਨ ਦਿੱਤਾ, ਕਿਉਂਕਿ ਮੇਰੇ ਲੋਇਰ ਨੇ ਮੈਨੂੂੰ ਦੱਸਿਆ ਹੀ ਨਹੀਂ ਸੀਗਾ ਕਿ ਤੈਨੂੰ ਇਹ ਡਾਕੂਮੈਂਟਸ ਦੀ ਜ਼ਰੂਰਤ ਪੈ ਜਾਣੀ। ਉਹਨਾਂ ਨੂੰ ਤਾਂ ਸਿਰਫ ਇਹ ਸੀਗਾ ਕਿ ਇਹਨੂੰ ਵੀਜ਼ਾ ਮਿਲ ਗਿਆ ਤਾਂ ਵੀਜ਼ਾ ਦੇ ਦਿਓ, ਚਲੋ ਕੈਨੇਡਾ ਚਲੇ ਜਾਊਗੀ। ਬਟ ਮੇਨ ਪ੍ਰੋਬਲਮ ਤਾਂ ਉੱਥੋਂ ਆਈ ਸੀਗੀ ਜਦੋਂ ਮੇਰੇ ਲੋਇਰ ਨੇ ਮੈਨੂੰ ਇੱਕ ਵੀ ਡਾਕੂਮੈਂਟ ਨਹੀਂ ਦਿੱਤਾ ਸੀਗਾ। ਉਸ ਤੋਂ ਬਾਅਦ ਜਦੋਂ ਅਸੀਂ ਕੈਨੇਡਾ ਆ ਜਾਂਦੇ ਹਾਂ, ਕੈਨੇਡਾ ਆ ਕੇ ਜਿਹੜਾ ਅਸੀਂ ਕੇਅਰ ਗਿਵਰ ਦਾ ਕੰਮ ਕਰਦੇ ਹੁੰਦੇ ਹਾਂ, ਕੇਅਰ ਗਿਵਰ ਦਾ ਕੰਮ ਜਿਸ ਇਨਸਾਨ ਦੇ ਲਈ ਅਸੀਂ ਆਏ ਹਾਂ, ਸਾਨੂੰ 2 ਸਾਲ ਉਹਦੇ ਲਈ ਹੀ ਕੰਮ ਕਰਨਾ ਪਊਗਾ। ਕੈਨੇਡਾ ਦਾ ਵੀਜ਼ਾ ਮਿਲਦਾ, ਅਸੀਂ ਕੈਨੇਡਾ ਆ ਗਏ, ਸਾਨੂੰ 2 ਸਾਲ ਦਾ ਕੈਨੇਡਾ ਦਾ ਵੀਜ਼ਾ ਮਿਲਿਆ, ਅਤੇ ਉਸ ਤੋਂ ਬਾਅਦ ਅਸੀਂ ਚਾਹੁੰਦੇ ਹਾਂ ਕਿ ਅਸੀਂ ਕੇਅਰ ਗਿਵਰ ਦਾ ਕੰਮ ਨਹੀਂ ਕਰਨਾ, ਅਸੀਂ ਕੋਈ ਹੋਰ ਕੰਮ ਕਰਨਾ ਹੈ, ਆਪਣੀ ਮਨਮਰਜ਼ੀ ਦਾ ਕੰਮ ਕਰਨਾ। ਬਟ ਉਹ ਭੁੱਲ ਜਾਇਓ, ਤੁਸੀਂ ਕੇਅਰ ਗਿਵਰ ਦੇ ਕੰਮ ਲਈ ਹੀ ਕੈਨੇਡਾ ਆਏ ਹੋ, ਤਾਂ ਤੁਹਾਨੂੰ ਕੇਅਰ ਗਿਵਰ ਦਾ ਹੀ ਕੰਮ ਕਰਨਾ ਪੈਣਾ। ਜਿਸ ਬੰਦੇ ਲਈ ਤੁਸੀਂ ਕੈਨੇਡਾ ਦੇ ਵਿੱਚ ਆਏ ਹੋ, ਉਸਦੇ ਲਈ ਹੀ ਕੰਮ ਕਰਨਾ ਪੈਣਾ, ਕਿਸੇ ਹੋਰ ਤੀਜੇ ਬੰਦੇ ਲਈ ਕੰਮ ਨਹੀਂ ਕਰਨਾ ਪੈਣਾ। ਜਿੰਨੀ ਪੇਮੈਂਟ ਤੁਹਾਡੇ ਨਾਲ ਕੀਤੀ ਗਈ ਆ, ਤੁਹਾਨੂੰ ਇੰਨੀ ਪੇਮੈਂਟ ਮਿਲਣੀ ਆ, ਉਨੀ ਹੀ ਮਿਲਣੀ ਆ। ਉਸ ਤੋਂ ਬਾਅਦ ਜਦੋਂ ਅਸੀਂ ਪੀਆਰ ਦੀ ਫਾਈਲ ਲਾਉਣੀ ਵੀ ਹੁੰਦੀ ਆ, ਸਾਨੂੰ 4,500 ਘੰਟਾ ਦਾ ਕਿ 3,900 ਆਵਰਸ ਸਾਨੂੰ ਕੰਪਲੀਟ ਕਰਨੇ ਪੈਂਦੇ ਨੇ, ਉਹ 2 ਸਾਲਾਂ ਦੇ ਵਿੱਚ ਹੀ ਕੰਪਲੀਟ ਹੁੰਦੇ ਨੇ। ਪਰ ਜੇ ਤੁਸੀਂ 2 ਸਾਲਾਂ ਦੇ ਵਿੱਚ ਇੱਕ ਵੀ ਛੁੱਟੀ ਨਹੀਂ ਕਰਦੇ ਹੈਗੇ, ਤਾਂ ਫਿਰ 4,500 ਘੰਟਾ ਕੰਪਲੀਟ ਹੁੰਦਾ ਆ। ਬਟ ਜੇ ਤੁਸੀਂ ਛੁੱਟੀ ਕਰਦੇ ਹੋ ਤਾਂ ਤੁਹਾਨੂੰ ਵੀਜ਼ਾ ਤਾਂ ਬਾਅਦ ਵਿੱਚ ਲੈਣਾ ਹੀ ਪੈਂਦਾ, ਕਿ ਜੇ ਤੁਹਾਨੂੰ ਕੈਨੇਡਾ ਆਇਆਂ ਨੂੰ 1.5 ਸਾਲ ਹੋ ਗਿਆ, 1.5 ਸਾਲ ਬਾਅਦ ਤੁਹਾਨੂੰ ਫਿਰ ਆਪਣਾ ਵੀਜ਼ਾ ਅਪਲਾਈ ਕਰਨਾ ਪੈਂਦਾ ਆ। ਜੇ ਤੁਸੀਂ 2 ਸਾਲ ਬਾਅਦ ਪੂਰਾ ਹੋਣ ਤੋਂ ਬਾਅਦ ਅਪਲਾਈ ਕਰਦੇ ਹੋ ਤਾਂ ਥੋੜ੍ਹਾ ਰਿਸਕੀ ਕੰਮ ਹੋ ਜਾਂਦਾ, ਕਿਉਂਕਿ ਫਿਰ ਸ਼ਾਇਦ ਪੁੱਛ ਵੀ ਸਕਦੇ ਨੇ ਕਿ ਤੁਸੀਂ ਕੈਨੇਡਾ ਦੇ ਵਿੱਚ ਇੱਦਾਂ ਕਿਵੇਂ ਰਹਿ ਰਹੇ ਹੋ ਵਿਦਆਊਟ ਐਨੀ ਵੈਲਿਡਿਟੀ। ਜੇ ਤੁਹਾਡਾ ਵੀਜ਼ਾ ਐਕਸਪਾਇਰ ਵੀ ਹੁੰਦਾ ਤਾਂ ਮੋਸਟਲੀ ਆਈ ਥਿੰਕ 3 ਮਹੀਨੇ ਦੇ ਲਈ ਅਸੀਂ ਕੈਨੇਡਾ ਦੇ ਵਿੱਚ ਰਹਿ ਸਕਦੇ ਹੁੰਦੇ ਹਾਂ। ਇੱਥੋਂ ਦਾ ਲਾਅ ਹੈਗਾ ਆ, ਜੇ ਸਾਡਾ ਵੀਜ਼ਾ ਐਕਸਪਾਇਰ ਹੁੰਦਾ ਅਸੀਂ 3 ਮਹੀਨੇ ਦੇ ਲਈ ਇੱਥੇ ਰਹਿ ਸਕਦੇ ਹਾਂ। ਪਰ ਜੇ ਤੁਹਾਡਾ ਵੀਜ਼ਾ ਐਕਸਪਾਇਰ ਹੋ ਗਿਆ, ਜ਼ਿਆਦਾ ਟਾਈਮ ਹੋ ਗਿਆ, ਤਾਂ ਸ਼ਾਇਦ ਉਹ ਪੁੱਛ ਵੀ ਸਕਦੇ ਨੇ। ਮੇਰਾ ਤਾਂ ਕਾਫੀ ਟਾਈਮ ਲੱਗ ਗਿਆ ਸੀਗਾ, 3 ਮਹੀਨੇ ਤੋਂ ਉੱਪਰ ਟਾਈਮ ਲੱਗ ਗਿਆ ਸੀਗਾ। ਬਟ ਮੇਰੀ ਕਿਸਮਤ ਇੰਨਾ ਵਧੀਆ ਰਹੀ ਕਿ ਮੈਨੂੰ ਕਿਸੇ ਨੇ ਨਹੀਂ ਸੀ ਪੁੱਛਿਆ ਕਿ ਤੂੰ ਕੈਨੇਡਾ ਦੇ ਵਿੱਚ ਅਜੇ ਤੱਕ ਕੀ ਕਰ ਰਹੀ ਆ, ਤੇਰਾ ਵੀਜ਼ਾ ਤਾਂ ਐਕਸਪਾਇਰ ਹੋ ਗਿਆ। ਸੋ ਮੇਨ ਗੱਲ ਰਹੀ ਕਿ ਮੈਂ ਆਪਣਾ ਬਾਅਦ ਵਿੱਚ ਦੂਜਾ ਵੀਜ਼ਾ ਵੀ ਲੈ ਲਿਆ ਸੀਗਾ, ਮੇਰੇ ਕੋਲ 2 ਵਰਕ ਪਰਮਿਟ ਹੋ ਗਏ ਸੀਗੇ। ਉਸ ਤੋਂ ਬਾਅਦ ਗੱਲ ਆਈ ਸੀਗੀ ਫਿਰ PR 'ਤੇ, ਜਿਹੜਾ ਕੋਰਸ ਕਰਕੇ ਮੈਂ ਆਈ ਸੀਗੀ, ਕਿ ਵੈਸੇ ਕੋਰਸ ਤਾਂ ਸੇਮ ਹੁੰਦਾ ਨੈਨੀ ਦਾ ਅਤੇ ਕੰਪੈਨੀਅਨ ਦਾ, ਫਰਕ ਇਹ ਹੁੰਦਾ ਨੈਨੀ ਬੱਚਿਆਂ ਵਾਲਾ ਹੁੰਦਾ, ਕੰਪੈਨੀਅਨ ਬਜ਼ੁਰਗਾਂ ਲਈ ਹੁੰਦਾ। ਮੈਂ ਕੰਪੈਨੀਅਨ ਲਈ ਆਈ ਸੀਗੀ, ਜਿਹੜਾ ਕੰਪੈਨੀਅਨ ਹੁੰਦਾ ਆ ਉਹਦੇ ਲਈ PR ਦੀ ਫਾਈਲ ਦੇ ਜਿਹੜੇ ਚਾਂਸਿਸ ਸੀਗੇ ਹੈ ਨਹੀਂ ਸੀਗੇ, ਤੁਸੀਂ PR ਦੀ ਫਾਈਲ ਨਹੀਂ ਸੀ ਲਾ ਸਕਦੇ। ਕੰਪੈਨੀਅਨ ਦੇ ਲਈ ਜਿਨ੍ਹਾਂ ਦੀਆਂ 2014-15 ਦੇ ਵਿੱਚ ਫਾਈਲਸ ਲੱਗੀਆਂ ਨੇ, ਤੁਹਾਡੇ ਲਈ PR ਬਿਲਕੁਲ ਬੰਦ ਕਰਤੀ ਸੀਗੀ। ਬਹੁਤ ਵੱਡਾ ਝਟਕਾ ਲੱਗਿਆ ਸੀਗਾ ਕਿ ਮੈਨੂੰ PR ਮਿਲਣੀ ਨਹੀਂ ਹੈਗੀ। ਜਿੱਦਾਂ ਟਰੂਡ ਕੁਛ ਨਾ ਕੁਛ ਨਵਾਂ ਕਰਦਾ, ਹਰ ਇੱਕ ਬੰਦੇ ਨੂੰ PR ਦੇ ਰਿਹਾ ਆ, ਕੁਝ ਨਾ ਕੁਛ ਇੱਦਾਂ ਦੇ ਆਪਸ਼ਨਸ ਕੱਢ ਦਿੰਦਾ ਹੈ। ਕੋਈ ਵੀ ਬੰਦਾ ਇੱਥੇ ਕੈਨੇਡਾ ਦੇ ਵਿੱਚ ਇੱਦਾਂ ਦਾ ਨਹੀਂ ਹੋਣਾ ਚਾਹੀਦਾ ਜਿਹਦੇ ਕੋਲ PR ਨਾ ਹੋਵੇ, ਜਿਹਦੇ ਕੋਲ ਇੱਦਾਂ ਦੀ ਕੋਈ ਫੈਸਿਲਿਟੀ ਨਾ ਹੋਵੇ, ਇੱਥੇ ਨਹੀਂ ਰਹਿ ਸਕਦਾ। ਬਟ ਹੁਣ ਸਭ ਨੂੰ PR ਦੇ ਰਿਹਾ,
ਸੋ ਮੈਨੂੰ ਵੀ ਇੱਦਾਂ ਦੀ ਇੱਕ ਆਪਸ਼ਨ ਮਿਲੀ ਸੀ ਕਿ ਮੈਨੂੰ ਵੀ ਪੀਅਰ ਮਿਲ ਗਈ ਬਾਅਦ ਵਿੱਚ ਮੇਰੇ ਵੀ ਸਾਲ ਦੇ ਵਿੱਚ ਹੀ ਪੀਅਰ ਆ ਗਈ ਸੀਗੀ 8-9 ਮਹੀਨੇ ਲੱਗੇ ਸੀ 8-9 ਮਹੀਨੇ ਦੇ ਵਿੱਚ ਹੀ ਮੇਰੀ ਪੀਅਰ ਆ ਗਈ ਸੀਗੀ ਸੋ ਇਸ ਕੰਮ ਦੇ ਲਈ ਮੈਂ ਤਾਂ ਬਹੁਤ ਲੱਕੀ ਰਹੀ ਹਾਂ ਮੈਂ ਆਪਣੇ ਆਪ ਨੂੰ ਲੱਕੀ ਮੰਨਦੀ ਹਾਂ ਕਿ ਮੈਂ ਕੈਨੇਡਾ ਦਾ ਜਦੋਂ ਲਾਇਆ ਪਹਿਲੀ ਵਾਰੀ 'ਚ ਹੀ ਲੱਗ ਗਿਆ ਅਤੇ ਮੇਰੇ ਪੈਸੇ ਵੀ ਬਹੁਤ ਘੱਟ ਲੱਗੇ ਨੇ ਅਤੇ ਉਸ ਤੋਂ ਬਾਅਦ ਜਦੋਂ ਮੈਂ ਆਪਣਾ ਵਰਕ ਪਰਮਿਟ ਲਾਇਆ ਹਾਂ ਮੈਂ ਵੇਟ ਵੀ ਬਹੁਤ ਕੀਤੀ ਮੈਂ ਰੋਂਦੀ ਵੀ ਬਹੁਤ ਰਹੀ ਹਾਂ ਕਿ ਮੇਰਾ ਵੀਜ਼ਾ ਕਿਉਂ ਨਹੀਂ ਆ ਰਿਹਾ ਮੇਰੀ ਜਿਹੜੀ ਪੀ ਆਰ ਆ ਉਹ ਕਿਉਂ ਨਹੀਂ ਆ ਰਹੀ ਹੈਗੀ ਬਟ ਹਰ ਇੱਕ ਕੰਮ ਨੂੰ ਟਾਈਮ ਲੱਗਦਾ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅੱਜ ਮੈਂ ਕੰਮ ਸ਼ੁਰੂ ਕੀਤਾ ਤਾਂ ਮੇਰਾ ਕੱਲ੍ਹ ਨੂੰ ਕੰਮ ਸਿਰੇ ਚੜ ਜਾਵੇ ਹਰ ਇੱਕ ਪੇਸ਼ੈਂਸ ਬਹੁਤ ਜ਼ਿਆਦਾ ਜ਼ਰੂਰੀ ਆ ਜਿਹੜੀ ਕਿ ਮੈਂ ਹੁਣ ਸਿੱਖਿਆ ਕਿ ਲਾਈਫ ਦੇ ਵਿੱਚ ਜਿੰਨੀ ਜ਼ਿਆਦਾ ਪੇਸ਼ੈਂਸ ਹੋਊਗੀ ਉਨੀ ਹੀ ਜ਼ਿਆਦਾ ਵਧੀਆ ਤੁਹਾਡੀ ਜ਼ਿੰਦਗੀ ਗੁਜ਼ਰੂਗੀ ਜੇ ਤੁਹਾਡੇ ਅੰਦਰ ਪੇਸ਼ੈਂਸ ਨਹੀਂ ਹੈਗੀ ਤਾਂ ਤੁਸੀਂ ਆਪਣੀ ਲਾਈਫ ਨੂੰ ਜਿਉਣਾ ਭੁੱਲ ਜਾਓਗੇ ਸਭ ਤੋਂ ਪਹਿਲਾਂ ਮੇਨ ਗੱਲ ਤਾਂ ਸਾਡੇ ਅੰਦਰ ਪੇਸ਼ੈਂਸ ਬਹੁਤ ਘੱਟ ਹੁੰਦੀ ਆ ਸਾਨੂੰ ਤਾਂ ਹੁੰਦਾ ਅਸੀਂ ਅੱਜ ਕੰਮ ਸਟਾਰਟ ਕੀਤਾ ਕੱਲ੍ਹ ਨੂੰ ਅਸੀਂ ਸਿਖਰਾਂ 'ਤੇ ਪਹੁੰਚ ਜਾਈਏ ਅਸੀਂ ਸਾਨੂੰ ਪੂਰੀ ਦੁਨੀਆ ਜਾਣਨ ਲੱਗ ਜਾਵੇ ਸਾਡਾ ਇਹ ਕੰਮ ਹੋ ਜਾਵੇ ਬਟ ਇੱਦਾਂ ਕਦੇ ਨਹੀਂ ਹੁੰਦਾ ਹੈਗਾ ਸੋ ਹਮੇਸ਼ਾ ਪੇਸ਼ੈਂਸ ਜ਼ਰੂਰ ਰੱਖਿਆ ਕਰੋ ਕੋਈ ਵਰਕ ਪਰਮਿਟ ਦੀ ਫਾਈਲ ਲਾਉਂਦੇ ਹੋ ਜਾਂ ਸਟੂਡੈਂਟ ਦੀ ਫਾਈਲ ਲਾਉਂਦੇ ਹੋ ਵੀਜ਼ਾ ਕੋਈ ਵੀ ਲੈਣਾ ਚਾਹੁੰਦੇ ਹੋ ਤੁਸੀਂ ਪੀ ਆਰ ਦੀ ਫਾਈਲ ਲਗਾਉਂਦੇ ਹੋ ਤੁਹਾਡੇ 2-3 ਸਾਲ ਲੱਗਦੇ ਵੀ ਨੇ ਡੋਂਟ ਵਰੀ ਥੋੜ੍ਹੀ ਪੇਸ਼ੈਂਸ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਮੇਰਾ ਕੰਮ ਬਹੁਤ ਹੌਲੀ ਹੌਲੀ ਹੁੰਦਾ ਸੀਗਾ ਜਦੋਂ ਪੀ ਆਰ ਦੀ ਫਾਈਲ ਆਈ ਸੀਗੀ ਵੀ ਡਾਕੂਮੈਂਟ ਮੇਰਾ ਰੈਡੀ ਨਹੀਂ ਸੀਗਾ ਮੈਨੂੰ ਵੈਸੇ ਦੀ ਪ੍ਰੋਬਲਮ ਸੀ ਕਿ ਵੈਸੇ ਦੇ ਲਈ 3-4 ਮਹੀਨੇ ਲੱਗ ਜਾਂਦੇ ਨੇ ਹੁਣ ਤਾਂ ਵੱਧ ਟਾਈਮ ਲੱਗਦਾ ਕਰੋਨਾ ਦੇ ਕਰਕੇ ਜਦੋਂ ਮੈਂ 19 ਦੇ ਵਿੱਚ ਫਾਈਲ ਆਈ ਸੀਗੀ ਆਪਣੀ ਉਦੋਂ ਆਈ ਥਿੰਕ ਕਰੋਨਾ ਨਵੰਬਰ ਦੇ ਵਿੱਚ ਸ਼ੁਰੂ ਹੋਇਆ ਸੀਗਾ ਮੈਂ ਫੈਬਰੇਰੀ ਦੇ ਵਿੱਚ ਵੈਸੇ ਤਾਂ ਕੰਪਲੀਟ ਕਰਕੇ ਜੁਲਾਈ ਤੱਕ ਮੇਰੇ ਉਹਦੇ ਡਾਕੂਮੈਂਟ ਆਏ ਸੀਗੇ ਬਟ ਮੇਰੇ ਡਾਕੂਮੈਂਟ ਵੀ ਕੰਪਲੀਟ ਹੋ ਗਏ ਸੀਗੇ ਕਿਉਂਕਿ ਲਿਮਿਟਡ ਟਾਈਮ ਸੀਗਾ ਪੀ ਆਰ ਲਾਉਣ ਦਾ ਉਸ ਤੋਂ ਬਾਅਦ ਮੇਰੇ ਕੁਝ ਕੁ ਫਰੈਂਡਸ ਨੇ ਜਿਹੜੇ ਹੁਣ ਕਰ ਰਹੇ ਨੇ ਨੈਨੀ ਦਾ ਕੋਰਸ ਕਰ ਰਹੇ ਨੇ ਅਤੇ ਨੈਨੀ ਦਾ ਕੋਰਸ ਕਰਨ ਦੀ ਸੋਚ ਰਹੇ ਨੇ ਅਤੇ ਉਹ ਕਹਿੰਦੇ ਨੇ ਕਿ ਸਾਨੂੰ ਕੋਈ ਸਪੋਂਸਰਸ਼ਿਪ ਮਿਲੇ ਅਤੇ ਅਸੀਂ ਸਪੋਂਸਰਸ਼ਿਪ ਲੈ ਕੇ ਕੈਨੇਡਾ ਆ ਜਾਈਏ ਬਟ ਜੇ ਮੈਂ ਤੁਹਾਨੂੰ ਸੱਚੀ ਰਿਐਲਿਟੀ ਇਹਦੇ ਵਿੱਚ ਦੱਸਾਂ ਜੇ ਤੁਸੀਂ 25-30 ਲੱਖ ਚਾਹੁੰਦੇ ਹੋ ਵੇਸਟ ਕਰਨਾ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਤੁਹਾਨੂੰ ਪੱਕਾ ਯਕੀਨ ਹੈਗਾ ਤੁਸੀਂ ਸੋਚਦੇ ਹੋ ਕਿ ਤੁਹਾਨੂੰ ਨੈਨੀ ਦਾ ਵੀਜ਼ਾ ਮਿਲ ਜੂਗਾ ਤਾਂ ਤੁਹਾਨੂੰ ਪੱਕਾ ਪਤਾ ਹੀ ਨਹੀਂ ਹੈਗਾ ਤੁਹਾਡੀ ਲਾਇਰ 100% ਗਰੰਟੀ ਨਹੀਂ ਲੈਂਦਾ ਤਾਂ ਤੁਸੀਂ ਕਿੱਦਾਂ ਸੋਚ ਸਕਦੇ ਹੋ ਕਿ ਤੁਹਾਨੂੰ ਨੈਨੀ ਦਾ ਕੋਰਸ ਕਰਨਾ ਚਾਹੀਦਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਕਿਸੇ ਨੂੰ ਡੀਮੋਟੀਵੇਟ ਨਹੀਂ ਕਰ ਰਹੀ ਜੇ ਤੁਸੀਂ ਚਾਹੁੰਦੇ ਹੋ ਪੈਸੇ ਲਗਾਉਣਾ ਤੁਹਾਡੇ ਕੋਲ ਹੈਗੇ ਨੇ ਤੁਸੀਂ ਚਾਹੁੰਦੇ ਹੋ ਆਪਣੇ ਲੱਕ ਨੂੰ ਅਜਮਾਉਣਾ ਤਾਂ ਤੁਸੀਂ 25-30 ਲੱਖ ਲਗਾ ਦਿਓ ਅਤੇ 25-30 ਲੱਖ ਲਗਾ ਕੇ ਆਪਣੇ ਲੋਇਰ ਨੂੰ ਕਹੋ ਕਿ ਕੋਈ ਸਪੋਂਸਰਸ਼ਿਪ ਇੱਦਾਂ ਦੇ ਤਿਆਰ ਕਰੋ ਜੋ ਮੈਨੂੰ ਬਾਹਰਲੀ ਕੰਟਰੀ ਤੋਂ ਕੋਈ ਸਪੋਂਸਰ ਕਰ ਦੇਵੇ ਅਤੇ ਮੈਨੂੰ ਕੈਨੇਡਾ ਲੈ ਆਵੇ ਹੋ ਸਕਦਾ ਹੈ ਕਿ ਇੱਦਾਂ ਤੁਹਾਨੂੰ ਵੀਜ਼ਾ ਮਿਲ ਵੀ ਜਾਊਗਾ ਬਟ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਚਾਂਸਸ ਹੁੰਦੇ ਨੇ ਸੋ ਬਹੁਤ ਹੀ ਕੇਅਰਫੁੱਲ ਹੋ ਕੇ ਕਰਿਓ ਮੈਂ ਕਿਸੇ ਨੂੰ ਮਿਸਗਾਈਡ ਨਹੀਂ ਕਰ ਰਹੀ ਹੈਗੀ ਬਟ ਮੈਂ ਆਪਣਾ ਐਕਸਪੀਰੀਅੰਸ ਇਹਦੇ ਵਿੱਚ ਸ਼ੇਅਰ ਕੀਤਾ ਕਿ ਨੈਨੀ ਦਾ ਜਿਹੜਾ ਕੋਰਸ ਆ ਉਹਦੇ ਵਿੱਚ ਕਿੰਨੇ ਕੁ ਚਾਂਸਸ ਹੁੰਦੇ ਨੇ ਕਿ ਤੁਸੀਂ ਨੈਨੀ ਦਾ ਕੋਰਸ ਕਰੋ ਅਤੇ ਬਾਹਰ ਜਾਓ ਕਿ ਜਿਹੜੇ ਲਾਇਰ ਹੁੰਦੇ ਨੇ ਇਮੀਗ੍ਰੇਸ਼ਨ ਵਾਲੇ ਹੁੰਦੇ ਨੇ ਅਸੀਂ ਉਹਨਾਂ ਨੂੰ ਬਹੁਤ ਸੁਣਿਆ ਕਿ ਤੁਸੀਂ ਨੈਨੀ ਦਾ ਕੋਰਸ ਕਰਕੇ ਕੈਨੇਡਾ ਆਓ ਕੈਨੇਡਾ ਦਾ ਵੀਜ਼ਾ ਲਓ ਬਟ ਜਦੋਂ ਲਾਇਰ ਨੂੰ ਵੀ ਨਹੀਂ 100% ਪਤਾ ਕਿ ਤੁਹਾਨੂੰ ਵੀਜ਼ਾ ਮਿਲੂਗਾ ਕਿ ਨਹੀਂ ਮਿਲੂਗਾ ਤੁਹਾਨੂੰ ਵੀ ਨਹੀਂ ਪਤਾ ਕਿ ਤੁਹਾਨੂੰ ਵੀਜ਼ਾ ਮਿਲੂਗਾ ਕਿ ਨਹੀਂ ਮਿਲੂਗਾ ਫਿਰ ਉੱਥੇ ਕੋਈ ਚਾਂਸਿਸ ਹੀ ਨਹੀਂ ਹੁੰਦਾ ਹੈਗਾ ਕਿ ਤੁਹਾਨੂੰ ਕਰਨਾ ਚਾਹੀਦਾ ਉਹ ਕੋਰਸ ਨਹੀਂ ਕਰਨਾ ਚਾਹੀਦਾ ਜੇ ਤੁਹਾਨੂੰ ਲੱਗਦਾ ਆ ਕਿ ਹਾਂ ਤੁਹਾਡੀ ਗ੍ਰੈਜੂਏਸ਼ਨ ਕੀਤੀ ਹੋਈ ਆ ਉਸ ਤੋਂ ਬਾਅਦ ਵਿੱਚ ਤੁਹਾਡਾ ਕੋਈ ਵਰਕ ਦਾ ਐਕਸਪੀਰੀਅੰਸ ਹੈਗਾ ਆ ਹੋ ਸਕਦਾ ਹੈ ਕਿ ਤੁਹਾਨੂੰ ਵੀਜ਼ਾ ਜ਼ਰੂਰ ਮਿਲੂਗਾ ਕਿਉਂਕਿ ਤੁਸੀਂ ਇਸ ਕੰਟਰੀ ਦੇ ਵਿੱਚ ਕੁਝ ਕੰਮ ਕਰਨ ਲਈ ਆ ਰਹੇ ਹੋ ਤੁਹਾਡੇ ਹੱਥ ਵਿੱਚ ਇੱਦਾਂ ਦੀ ਕੋਈ ਕਮਾਂਡ ਹੈਗੀ ਆ ਕਿ ਜਿਹੜਾ ਤੁਸੀਂ ਆਲਰੇਡੀ ਕੁਝ ਐਕਸਪੀਰੀਅੰਸ ਕੀਤਾ ਹੋਇਆ ਤੁਸੀਂ ਕੁਝ ਵਰਕ ਕੀਤਾ ਹੋਇਆ ਹੈ ਤਾਂ ਜਿਹੜੇ ਇਮੀਗ੍ਰੇਸ਼ਨ ਵਾਲੇ ਨੇ ਉਹ ਵੀ ਇਹੀ ਸੋਚਦੇ ਨੇ ਕਿ ਚਲੋ ਇਸ ਇਨਸਾਨ ਨੂੰ ਵਰਕ ਦੇ ਬਾਰੇ ਕੁਝ ਇਨਫੋਰਮੇਸ਼ਨ ਤਾਂ ਹੈਗੀ ਕਿ ਘਰ ਤੋਂ ਬਾਹਰ ਰਹਿ ਕੇ ਕਿੱਦਾਂ ਕੰਮ ਕਰਨਾ ਆ ਫਿਰ ਉਹਨਾਂ ਨੂੰ ਵੀਜ਼ਾ ਵੀ ਵਧੀਆ ਮਿਲ ਜਾਂਦਾ ਮੇਰਾ ਵੀ ਕੁਝ ਇੱਦਾਂ ਦਾ ਸੀਗਾ ਸਟੱਡੀ ਦੇ ਨਾਲ ਨਾਲ ਮੈਂ ਆਪਣਾ ਵਰਕ ਪਰਮਿਟ ਵੀ ਸ਼ੋ ਕੀਤਾ ਸੀਗਾ ਮੈਨੂੰ ਸ਼ਾਇਦ ਇਸੇ ਕਰਕੇ ਵੀਜ਼ਾ ਜਲਦੀ ਮਿਲ ਗਿਆ ਸੀਗਾ ਅਤੇ ਮੇਰੀ ਇੰਟਰਵਿਊ ਵੀ ਨਹੀਂ ਸੀ ਹੋਈ ਇੰਨੀ ਜ਼ਿਆਦਾ ਲੱਕੀ ਰਹੀ ਸੀ ਮੈਂ ਸੋ ਇਸ ਵੀਡੀਓ ਦੇ ਵਿੱਚ ਮੈਂ ਆਪਣੇ ਕੁਝ ਪਰਸਨਲ ਐਕਸਪੀਰੀਅੰਸ ਵੀ ਸ਼ੇਅਰ ਕੀਤਾ ਹੈ ਅਤੇ ਕੁਝ ਨੌਲੇਜ ਵੀ ਦਿੱਤੀ ਆ ਕਿ ਤੁਹਾਨੂੰ ਨੈਨੀ ਦਾ ਕੋਰਸ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਬਹੁਤ ਹੀ ਕੇਅਰਫੁੱਲ ਹੋ ਕੇ ਕਰਿਓ ਤੁਸੀਂ ਜੇ ਸਟੂਡੈਂਟ ਵੀਜ਼ੇ 'ਤੇ ਆ ਸਕਦੇ ਹੋ ਤਾਂ ਉਹ ਜ਼ਿਆਦਾ ਬੈਟਰ ਆਪਸ਼ਨ ਆ ਕਿ ਤੁਸੀਂ ਉਹ ਲੈ ਸਕਦੇ ਹੋ ਕਿਉਂਕਿ ਤੁਸੀਂ ਇੱਥੇ ਪੜ੍ਹੋਗੇ ਹਾਂ ਤੁਹਾਨੂੰ ਪੀ ਆਰ ਦੇ ਲਈ ਥੋੜ੍ਹੀ ਲਾਈਫ ਦੇ ਵਿੱਚ ਸਟਰਗਲ ਕਰਨੀ ਪਊਗੀ ਬਟ ਪੀ ਆਰ ਇੱਥੇ ਬਹੁਤ ਜ਼ਿਆਦਾ ਹੋ ਜਾਂਦੇ ਨੇ ਬਹੁਤ ਘੱਟ ਸਟੂਡੈਂਟ ਨੇ ਜਿਹੜੇ ਬੈਕ ਜਾਂਦੇ ਨੇ ਉਹ ਸਿਰਫ ਆਪਣੀ ਗਲਤੀ ਦੇ ਕਰਕੇ ਹੀ ਬੈਕ ਜਾਂਦੇ ਨੇ ਕੋਈ ਇੱਥੋਂ ਦੀ ਗਵਰਨਮੈਂਟ ਕਿਸੇ ਨਾਲ ਜੈਲਸ ਨਹੀਂ ਕਰਦੀ ਆ ਕਿ ਤੁਹਾਨੂੰ ਵਾਪਸ ਜਾਣਾ ਪੈਣਾ ਅਸੀਂ ਤੁਹਾਡੇ ਨਾਲ ਜੈਲਸ ਕਰਦੇ ਹਾਂ ਬਿਲਕੁਲ ਵੀ ਨਹੀਂ ਹੈਗਾ ਜਦ ਅਸੀਂ ਆਪਣੀ ਲਾਈਫ ਦੇ ਵਿੱਚ ਕੋਈ ਗਲਤੀ ਨਹੀਂ ਕਰਾਂਗੇ ਫਿਰ ਸਾਨੂੰ ਸਾਡੇ ਨਾਲ ਕੋਈ ਜੈਲਸ ਕਿਉਂ ਕਰੂਗਾ ਸਾਨੂੰ ਕੋਈ ਕਿਉਂ ਗਲਤ ਕਹੂਗਾ ਜੇ ਤੁਸੀਂ ਸਹੀ ਚੱਲਦੇ ਹੋ ਪੀ ਆਰ ਲੈਣ ਤੱਕ ਸਟੂਡੈਂਟ ਵੀਜ਼ਾ ਤੋਂ ਲੈ ਕੇ ਪੀ ਆਰ ਤੱਕ ਸਹੀ ਚੱਲਦੇ ਹੋ ਤਾਂ ਤੁਹਾਨੂੰ ਤਾਂ ਤੁਹਾਡੀ ਲਾਈਫ ਵੀ ਇੱਥੇ ਸੈੱਟ ਹੋ ਸਕਦੀ ਹੈ 3-4 ਸਾਲ ਹੁੰਦੇ ਨੇ ਜਿਹੜੇ ਸਟਰਗਲ ਦੇ ਹੁੰਦੇ ਨੇ ਬਟ ਉਹ ਵਧੀਆ ਨਿਕਲ ਜਾਂਦੇ ਨੇ ਆਰਾਮ ਨਾਲ ਸਭ ਕੁਝ ਵਧੀਆ ਸੈੱਟ ਹੋ ਜਾਂਦਾ
ਪਰ ਨੈਨੀ ਦਾ ਕੋਰਸ ਕਰਨਾ ਉਹਦੇ ਬਾਰੇ ਬਹੁਤ ਸੋਚ ਸਮਝ ਕੇ ਚੱਲਿਓ ਕਿ ਤੁਹਾਨੂੰ ਨੈਨੀ ਦਾ ਕੋਰਸ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਜੇ ਕਰ ਵੀ ਰਹੇ ਹਾਂ ਤਾਂ ਤੁਹਾਨੂੰ ਕੋਈ ਸਪੋਂਸਰ ਕਰਨ ਵਾਲਾ ਹੋਵੇ ਜ਼ਰੂਰ, ਤਾਂ ਹੀ ਤੁਹਾਨੂੰ ਵੀਜ਼ਾ ਮਿਲੂਗਾ। ਬਟ ਗੁੱਡ ਲੱਕ ਜਿਹੜੇ ਕਰ ਵੀ ਰਹੇ ਨੇ, ਬੈਸਟ ਆਫ ਲੱਕ। ਵਾਹਿਗੁਰੂ ਜੀ ਸਭ ਦੀਆਂ ਉਮੀਦਾਂ ਪੂਰੀਆਂ ਕਰਨ। ਤੁਸੀਂ ਸਾਰੇ ਕੈਨੇਡਾ ਦੇ ਵਿੱਚ ਆਓ, ਕੈਨੇਡਾ ਆ ਕੇ ਇੱਥੋਂ ਦੀ ਜ਼ਿੰਦਗੀ ਜਿਉਵੋ, ਇੱਥੋਂ ਦੇ ਬਹੁਤ ਦੇ ਲਾਈਫ ਐਕਸਪੀਰੀਅੰਸ ਲਵੋ, ਕਿਉਂਕਿ ਜੋ ਐਕਸਪੀਰੀਅੰਸ ਅਸੀਂ ਇੰਡੀਆ ਰਹਿ ਕੇ ਨਹੀਂ ਸਿੱਖ ਸਕਦੇ, ਅਸੀਂ ਕੈਨੇਡਾ ਦੀ ਲਾਈਫ ਦੇ ਵਿੱਚ ਸਿੱਖਦੇ ਹਾਂ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ। ਹੋਰ ਇਨਫੋਰਮੇਸ਼ਨ ਵੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਇਹ ਵੀ ਪੁੱਛਣਾ ਚਾਹੁੰਦੇ ਹੋ ਕਿ ਤੁਹਾਨੂੰ ਨੈਨੀ ਦੇ ਲਈ ਕਿਹੜੇ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਪੈਂਦੀ ਆ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਮੈਂ ਜ਼ਰੂਰ ਵੀਡੀਓ ਉਹਦੇ ਲਈ ਬਣਾਊਂਗੀ। ਬਾਕੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਥੈਂਕ ਯੂ ਸੋ ਮੱਚ ਫੋਰ ਵਾਚਿੰਗ ਮਾਈ ਵੀਡੀਓ।